ਰਿਸੈਪਸ਼ਨ ਤੇ ਆਏ ਸਾਰਿਆਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਹਾਂ। ਖੁਸ਼ਾਮਦੀਦ, ਵੈਲਕਮ, ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ। ਇੱਕ ਨਹੀਂ ਦੋ ਨਹੀਂ ਸੱਚ ਜਾਣਿਓ ਵਾਰ ਵਾਰ ਕਰਦਾ ਹਾਂ। ਮੇਰੀਓ ਬੀਬੀਓ ਭੈਣੋ, ਮਾਈਓ ਤੇ ਰੱਬ ਰਜਾਈਓ, ਮੇਰੇ ਬਜ਼ੁਰਗੋ, ਗੁਰਭਾਈਓ, ਦੂਰੋਂ ਨੇੜਿਓ ਪਹੁੰਚੇ ਸਾਖਿਓ, ਮੈਂ ਤੁਹਾਡੇ ਨਾਲ ਕੁਝ ਕੁ ਗੱਲਾਂ ਕਰਨ ਦੇ ਲਈ ਇੱਥੇ ਹਾਜ਼ਰ ਹੋਇਆ ਹਾਂ। ਕਿਰਪਾ ਕਰਕੇ ਪਲੀਜ਼ ਚੁੱਪ ਦਾ ਦਾਨ ਬਖਸ਼ ਲਓ। ਮਾਮਾ ਜੀ, ਮਾਮੀ ਜੀ, ਤੁਹਾਡਾ ਵਿਆਹ ਹੋਇਆ, ਮੇਰੇ ਵੱਲੋਂ ਹੱਥ ਜੋੜ ਕੇ ਬਹੁਤ ਬਹੁਤ ਵਧਾਈਆਂ। ਮਾਮੀ ਜਦੋਂ ਆਪਣੇ ਘਰੋਂ ਤੁਰੀ ਉਦੋਂ ਬਹੁਤ ਰੋਈ, ਮੇਰੀਆਂ ਵੀ ਉਦੋਂ ਮਾਮੀ ਨੂੰ ਦੇਖ ਕੇ ਅੱਖਾਂ ਭਰ ਆਈਆਂ, ਪੁੱਛੋ ਕਿਉਂ? ਕਿਉਂਕਿ ਦੋਨਾਂ ਦਾ ਅੱਜ ਤੋਂ ਦੁੱਖ ਸੁੱਖ ਸਾਂਝਾ ਹੈ। ਹੁਣ ਮਾਮੀ ਆਪਣਾ ਫਰਜ਼ ਨਿਭਾਉਗੀ। ਮਾਮੀ ਨੇ ਜਿੰਨਾ ਰੋਣਾ ਸੀ ਆਪਣੇ ਘਰੇ ਰੋ ਲਿਆ। ਹੁਣ ਅੱਗੇ ਚੱਲ ਕੇ ਮਾਮੇ ਨੂੰ ਦੱਬ ਦੱਬ ਕੇ ਲਾਉਣਾ। ਫਲੂ ਨਾਲ ਜਾਂ ਸਿਰ ਦੁਖਣ ਨਾਲ ਮਾਮੀ ਦੇ ਢਿੱਲੀ ਮੱਠੀ ਹੋਈ, ਮਾਮੀ ਦਾ ਮਾਮੀ ਦੀ ਥਾਂ ਮਾਮਾ ਆਪਣੀਆਂ ਅੱਖਾਂ ਪੂੰਝਿਆ ਕਰੂਗਾ। ਮਾਮੀ ਤਾਂ ਬਾਂਹ ਦਾ ਸਹਾਰਾ ਲੈ ਕੇ ਆਰਾਮ ਨਾਲ ਸੋਇਆ ਕਰੂਗੀ ਤੇ ਮਾਮਾ ਸਹਾਰੇ ਬਹਿ ਕੇ ਨੀਂਦ ਨਾਲ ਉੰਘਿਆ ਕਰੂਗਾ। ਮਾਮਾ ਅੱਜ ਨੱਚ ਲਈ ਟੱਪ ਲਈ ਆਪਣੇ ਯਾਰਾਂ ਦੋਸਤਾਂ ਨਾਲ, ਪਾਣੀ ਜਿੰਨਾ ਭੰਗੜਾ ਪਾਉਣਾ ਆ, ਪਤਾ ਨਹੀਂ ਕਿ ਮੁੜ ਕੇ ਨੱਚਣ ਦਾ ਮੌਕਾ ਮਿਲੇ ਜਾਂ ਨਾ ਮਿਲੇ, ਕਿਉਂਕਿ ਮਾਮੀ ਨੇ ਤੈਨੂੰ ਉਂਗਲਾਂ ਤੇ ਨਚਾਉਣਾ। ਦੋਨਾਂ ਪਾਸਿਆਂ ਤੋਂ ਪਰਾਹੁਣੇ ਵੱਧ ਚੱਕ ਕੇ ਆਏ, ਦੋਨਾਂ ਪਾਸਿਆਂ ਤੋਂ ਵਧਾਈਆਂ ਪੂਰੀਆਂ ਮਿਲੀਆਂ। ਅੱਗੇ ਚੱਲ ਕੇ ਵੇਖੀ ਕਿਹੜੇ ਭਾਗ ਵਿਕਦੀ ਆ ਜੋ ਮਾਮਾ, ਜਦੋਂ ਸਹਿਣ ਤਾਂ ਇਸ਼ਾਰਿਆਂ ਨਾਲ ਮਾਮੀ ਦੀਆਂ ਘੂਰੀਆਂ ਵੀ ਮਿਲੀਆਂ। ਮੈਂ ਸੱਚ ਕਹਿਣਾ, ਬਿਲਕੁਲ ਝੂਠ ਨਹੀਂ ਬੋਲਦਾ, ਨਾ ਹੀ ਮੈਂ ਕਮਲਾ ਆ ਤੇ ਨਾ ਹੀ ਮੈਂ ਪੀਤੀ ਆ। ਇਹ ਤਾਂ ਹੀ ਐਵੇਂ ਮੈਂ ਅਟਾ ਸਟਾ ਜਿਹਾ ਲਗਾਇਆ ਸੀ, ਜਾਂ ਇੱਦਾਂ ਹੀ ਕਹਿ ਲਓ ਪੰਡਤਾਂ ਵਾਲੀ ਭਵਿੱਖਬਾਣੀ ਕੀਤੀ ਆ। ਤੂੰ ਫਿਕਰ ਨਾ ਕਰ ਜੋ ਮਾਮਾ, ਤੂੰ ਇਕੱਲਾ ਥੋੜੀ ਆ, ਇਹ ਦਿਨ ਸੁੱਖ ਨਾਲ ਸਾਰਿਆਂ ਤੇ ਆਉਂਦਾ ਆ। ਜਿਹੜਾ ਵਿਆਹ ਦਾ ਲੱਡੂ ਖਾ ਲੈਂਦਾ ਉਹ ਵੀ ਪਛਤਾਉਂਦਾ ਏ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ ਏ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ ਏ। ਵਾਹਿਗੁਰੂ ਜੀ ਕਾ।